ਅਕਾਲ ਜੀ। ਮੈਂ ਡਾਕਟਰ ਲਖਵਿੰਦਰ ਸਿੰਘ ਆਪਣੇ ਆਯੁਰਵੇਦਾ ਚੈਨਲ ਤੋਂ ਪਹਿਲਾਂ ਦੇ ਵਾਂਗ ਫੇਰ ਅੱਜ ਕਿਸੇ ਨਾ ਕਿਸੇ ਨਵੇਂ ਰੋਗ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਤਾਂ ਸਾਰੇ ਵੀਰਾਂ ਭੈਣਾਂ ਅੱਗੇ ਮੇਰੀ ਇੱਕ ਹੀ ਬੇਨਤੀ ਹੈ ਵੀਰੇ ਕਿ ਸਾਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਕਰਿਆ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਂ ਜੋ ਕਿਸੇ ਦਾ ਵੀ ਭਲਾ ਹੋ ਸਕੇ। ਮਹਿੰਗੇ ਤੋਂ ਮਹਿੰਗੀਆਂ ਦਵਾਈਆਂ ਤੋਂ, ਮੈਡੀਕਲਾਂ ਤੋਂ, ਵੱਡੇ ਡਾਕਟਰਾਂ ਤੋਂ ਬਚ ਸਕਣ ਕਿ ਜਿਨ੍ਹਾਂ ਦੇ ਬਹੁਤ ਜ਼ਿਆਦਾ ਖਰਚੇ ਹੁੰਦੇ ਆ। ਜਿਹੜਾ ਸਿਸਟਮ ਆਪਾਂ ਦੱਸਦੇ ਆਯੁਰਵੇਦਾ ਦੇ ਵਿੱਚ ਤੁਸੀਂ ਕੁਝ ਚੀਜ਼ਾਂ ਦਾ ਘਰੇਲੂ ਨਾਲ ਹੀ ਇਲਾਜ ਹੋ ਸਕਦਾ, ਕੁਝ ਆਪਾਂ ਬੰਸਾਰੀ ਤੋਂ ਲੈਣੀਆਂ ਪੈਂਦੀਆਂ ਨੇ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਸਾਹ ਬਾਰੇ। ਜਿਨ੍ਹਾਂ ਨੂੰ ਕਈਆਂ ਬਜ਼ੁਰਗਾਂ ਨੂੰ ਸਾਹ ਦੀ ਦਿੱਕਤ ਹੁੰਦੀ ਹੈ, ਕਈਆਂ ਨੂੰ ਐਲਰਜੀ ਕਰਕੇ ਸਾਹ ਹੋਣ ਲੱਗ ਜਾਂਦਾ ਹੈ। ਸਾਹ ਦੀ ਸਮੱਸਿਆ ਬਹੁਤ ਭੈੜੀ ਹੈ ਕਿ ਥੋੜ੍ਹਾ ਜਿਹਾ ਤੁਰਦੇ ਆ ਤਾਂ ਸਾਰਾ ਕੁਝ ਦਮ ਪੱਟਿਆ ਜਾਂਦਾ ਹੈ। ਉਹਦੇ ਵਾਸਤੇ ਤੁਸੀਂ ਕੀ ਕਰਨਾ ਵੀਰੇ, ਇੱਕ ਤਾਂ ਤੁਸੀਂ ਦਹੀਂ ਲੈਣਾ। ਜਿੰਨਾ ਦਹੀਂ ਨੂੰ ਨਾ ਮਿੱਟੀ ਦੇ ਭਾਂਡੇ 'ਚ ਕੁੱਜੇ 'ਚ ਪਾ ਕੇ ਰੱਖਣਾ। 5 ਦਿਨਾਂ ਦਾ ਪੁਰਾਣਾ ਦਹੀਂ ਜਿੰਨਾ ਜ਼ਿਆਦਾ ਖੱਟਾ ਹੋਊਗਾ ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਗਲਾਸ ਦੇ ਵਿੱਚ ਪਾ ਕੇ ਉਹਨੂੰ ਸਿਪ ਕਰਕੇ ਦਹੀਂ ਪੀਣਾ। ਤੁਸੀਂ 1 ਹਫ਼ਤਾ ਕਰੋ ਲਗਾਤਾਰ, ਤੁਹਾਨੂੰ 1 ਹਫ਼ਤੇ ਬਾਅਦ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊ। ਉਹਨੂੰ ਰੈਗੂਲਰ ਕਰੋਗੇ ਥੋੜ੍ਹਾ ਜ਼ਿਆਦਾ ਫਾਇਦਾ ਹੈ। ਅਤੇ ਇੱਕ ਹੁੰਦੀ ਹੈ, ਦੂਜੇ ਨੰਬਰ 'ਤੇ ਆ ਗਈ ਗੱਲ, ਆਪਾਂ ਕਰਾਂਗੇ ਚੁਕੰਦਰ ਦੀ। ਚੁਕੰਦਰ ਇੱਕ ਫਰੂਟ ਵੀ ਕਹਿ ਸਕਦੇ ਹਾਂ, ਲਾਲ ਰੰਗ ਦਾ ਹੁੰਦਾ ਜਿਹੜਾ ਆਮ ਸਾਰਿਆਂ ਨੂੰ ਪਤਾ ਹੀ। ਤੁਹਾਨੂੰ ਫੋਟੋ ਆਪਾਂ ਡਿਸਕ੍ਰਿਪਸ਼ਨ 'ਚ ਦੱਸ ਦਿਆਂਗੇ ਜਾਂ ਵੈਸੇ ਫੋਟੋ ਦਿਖਾ ਦਿਆਂਗੇ ਵੀਡੀਓ ਦੇ ਵਿੱਚ ਉੱਤੇ। ਚੁਕੰਦਰ ਲੈਣੀ ਹੈ। ਚੁਕੰਦਰ ਨੂੰ ਤੁਸੀਂ ਪਤਲੇ ਸਲਾਈਸ ਕੱਟ ਕੇ ਸ਼ਾਮ ਨੂੰ ਪੈਣ ਲੱਗੇ ਉਹ ਇੱਕ ਖਾਇਆ ਕਰੋ। ਤੁਹਾਨੂੰ ਸਾਹ ਦੀ ਦਿੱਕਤ ਬਿਲਕੁਲ ਜਮਾਂ ਫਰਕ ਪੈ ਜਾਊਗਾ, ਸੈੱਟ ਹੋ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।